डियर स्टूडेंट्स, अज आप क्लास 10 इंग्लिश दे लैसन 4 अ गिफ्ट फॉर क्रिसमस दे बैक एक्सरसाइज दे ਜਿਹੜੇ ਚਾਰ ਪਾਰਟਸ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਪਾਰਟ ਹੁੰਦਾ ਹੈ ਕੰਪਰੀਹੈਂਸ਼ਨ ਕੁਐਸਚਨਸ ਜਿਹੜੇ ਆਪਾਂ ਆਲਰੇਡੀ ਪਹਿਲਾਂ ਹੀ ਕਰ ਚੁੱਕੇ ਹਾਂ। ਅੱਜ ਆਪਾਂ ਵੋਕੈਬਲਰੀ ਅਤੇ ਗ੍ਰਾਮਰ ਐਕਸਰਸਾਈਜ਼ ਨੂੰ ਸੋਲਵ ਕਰਨਾ ਸਿੱਖਾਂਗੇ। ਵੋਕੈਬਲਰੀ ਦੇ ਵਿੱਚ ਆਪਾਂ ਨੂੰ ਪਹਿਲਾ ਕੁਐਸਚਨ ਜਿਹੜਾ ਦਿੱਤਾ ਹੋਇਆ ਹੈ ਉਹ ਹੈ ਜਰਨਡਸ। ਇਹ ਕੀ ਹੁੰਦਾ ਹੈ? ਵਰਬ ਦੀ ਪਹਿਲੀ ਫਾਰਮ ਜਿਹੜੀ ਹੈ ਉਸ ਦੇ ਨਾਲ ਜਦੋਂ ਆਪਾਂ ਆਈਐਨਜੀ ਐਡ ਕਰਦੇ ਹਾਂ ਤਾਂ ਉਹ ਬਣ ਜਾਂਦਾ ਹੈ ਜਰਨਡ। ਕੋਈ ਵੀ ਵਰਬ ਹੈ ਉਸ ਦੇ ਪਿੱਛੇ ਜੇ ਆਪਾਂ ਆਈਐਨਜੀ ਐਡ ਕਰ ਦਈਏ ਅਤੇ ਉਹ ਇੱਕ ਨਾउन ਦਾ ਕੰਮ ਕਰੇ ਤਾਂ ਉਹ ਜਰਨਡ ਹੈ। ਆਪਾਂ ਨੂੰ ਬ੍ਰੈਕਟ ਦੇ ਵਿੱਚ ਵਰਬ ਦਿੱਤੀ ਹੋਈ ਹੈ ਬਿਕਮ ਅਤੇ ਆਪਾਂ ਆਈਐਨਜੀ ਲਾ ਕੇ ਬ੍ਰੈਕਟ ਨੂੰ ਹਟਾ ਕੇ ਅਤੇ ਫਿਲ ਇਨ ਦ ਬਲੈਂਕਸ ਨੂੰ ਕੰਪਲੀਟ ਕਰਨਾ ਹੈ। ਉਸੇ ਤਰ੍ਹਾਂ ਜਿੰਨੇ ਵੀ ਸੈਂਟੈਂਸ ਦਿੱਤੇ ਹੋਏ ਹੈ ਜਦੋਂ ਆਪਾਂ ਨੂੰ ਕਿਹਾ ਕਿ ਜਰਨਡ ਕਰਨਾ ਹੈ ਤਾਂ ਆਪਾਂ ਵਰਬ ਦੀ ਪਹਿਲੀ ਫਾਰਮ ਲੱਗੀ ਹੈ ਦਿੱਤੀ ਹੋਈ ਹੈ ਅਤੇ ਆਈਐਨਜੀ ਲਾ ਕੇ ਸਾਰੇ ਹੀ ਕੰਪਲੀਟ ਫਿਲ ਅਪ ਕਰ ਦਿਆਂਗੇ। ਤਾਂ ਇਸ ਤਰ੍ਹਾਂ ਸਲੀਪਿੰਗ, ਕਲਾਈਂਬਿੰਗ, ਪ੍ਰੂਨਿੰਗ, ਅਨੋਇੰਗ, ਲਿਵਿੰਗ, ਪੁਟਿੰਗ, ਸਵਿਮਿੰਗ, ਵਾਕਿੰਗ ਅਤੇ ਡੂਇੰਗ ਇਹ ਸਾਰੇ ਹੀ ਜਿਹੜੇ ਹੈ ਇਹ ਜਰਨਡ ਆਪਾਂ ਬਣਾ ਕੇ ਇੱਥੇ ਬਲੈਂਕਸ ਨੂੰ ਫਿਲ ਕਰ ਲਿਆ ਹੈ। ਕਈ ਵਾਰ ਕਈ ਪ੍ਰੈਪੋਜੀਸ਼ਨ ਇਨ ਅਤੇ ਟੂ ਜਿਵੇਂ ਕੁਝ ਸਰਟਨ ਵਰਬਸ ਨੇ ਰਿਸਕ, ਨੀਡ, ਫੀਲ ਲਾਈਕ ਜ਼ਿਆਦਾਤਰ ਇਹਨਾਂ ਤੋਂ ਬਾਅਦ ਜਰਨਡ ਹੀ ਵਰਤਿਆ ਜਾਂਦਾ ਹੈ। ਉਸ ਤੋਂ ਬਾਅਦ ਆਪਾਂ ਕੰਬਾਈਨ ਕਰਨਾ ਹੈ ਕੰਬਾਈਨ ਦ ਨਾउन्स ਵਿਦ ਜਰਨਡਸ ਟੂ ਫਾਰਮ मीनिंगफुल कंपाउंड नाउन्स। यानी ਆਪਾਂ ਨੂੰ ਇੱਕ ਵਰਡ ਦਿੱਤਾ ਹੋਇਆ ਫਰੂਟ ਆਪਾਂ ਕੋਈ ਵੀ ਇੱਕ ਜਰਨਡ ਇਹਦੇ ਨਾਲ ਲਾ ਕੇ ਇੱਕ ਕੰਪਾਊਂਡ ਨਾउन ਬਣਾਉਣਾ ਹੈ। फ्रूट पिकिंग, लॉरी ड्राइविंग, बर्ड वॉचिंग, कोयल माइनिंग, वेट लिफ्टिंग, फिश फार्मिंग। इस तरह ਆਪਾਂ ਕੰਪਾਊਂਡ ਨਾउन ਬਣਾਵਾਂਗੇ। ਉਸੇ ਤਰ੍ਹਾਂ ਹੀ ਮੰਨ ਲਓ ਕਈ ਵਾਰ ਜਰਨਡ ਦਿੱਤਾ ਹੁੰਦਾ ਹੈ ਤੇ ਆਪਾਂ ਨੂੰ ਕਿਹਾ ਜਾਂਦਾ ਕੋਈ ਵੀ ਨਾउन ਐਡ ਕਰੋ ਤਾਂ ਜਿਵੇਂ ਵੇਟਿੰਗ ਰੂਮ ਬਣ ਗਿਆ, ਡਾਈਵਿੰਗ ਪਲੱਸ ਬੋਰਡ ਤੋਂ ਡਾਈਵਿੰਗ ਬੋਰਡ ਬਣ ਗਿਆ, ਡਰਾਈਵਿੰਗ ਪਲੱਸ ਲਾਇਸੈਂਸ ਤੋਂ ਡਰਾਈਵਿੰਗ ਲਾਇਸੈਂਸ ਬਣ ਗਿਆ, डाइनिंग प्लस हाल तो डाइनिंग हाल बन गया, स्विमिंग प्लस पूल तो स्विमिंग पूल बन गया। उस तरह हाउसिंग कमेटी तो हाउसिंग कमेटी बन गया, स्केटिंग रिंक तो स्केटिंग रिंक बन गया। तो इस तरह आप जरनड प्लस नाउन ऐड करके कंपाउंड नाउन भी बना सकते हैं। सूटेबल वो जिहड़े आप फिलअप करने हैं जिवें हैप्पीनैस ਦੇ ਨਾਲ ਸੋਰੋ ਦਾ ਕੀ ਸੰਬੰਧ ਹੈ, ਰਿਲੇਸ਼ਨਸ਼ਿਪ ਕੀ ਹੈ, ਐਂਟੋਨਿਮਸ ਹੈ। ਯਾਨੀ ਉਸੇ ਤਰ੍ਹਾਂ ਸਟਰੈਂਥ ਤਾਕਤ ਤੇ ਵੀਕਨੈਸ ਕਮਜ਼ੋਰੀ। ਉਸੇ ਤਰ੍ਹਾਂ ਹੀ ਟੱਚ ਟੂ ਸਟ੍ਰਾਈਕ ਰਿਲੇਸ਼ਨਸ਼ਿਪ ਕੀ ਹੈ, ਡਿਗਰੀ ਆਫ ਇੰਟੈਂਸਿਟੀ। ਵਿਸਪਰ ਤੋਂ ਭਾਵ ਕੀ ਹੈ, ਸ਼ਾਊਟ। ਸਨੋ ਵਾਈਟ ਹੁੰਦੀ ਹੈ ਯਾਨੀ ਇਹ हनी स्वीट होता है। तो रिलेशनशिप तुहानू नाल दिता होया है, तुहानू चंगी तरह समझ आ जाएगा। डीप, शैलो ते बोल्ड, टिमिड। रिलेशनशिप की एंटोनिम्स है, एक दूजे के उल्ट अर्थ रखने वाले शब्द ने। बियर कब यानी रिलेशनशिप की है एनिमल एंड इट्स यंग वन। बियर के बच्चे को कब कहा जाता है, हॉर्स के बच्चे को फुल कहा जाता है। उस तरह ही हर्ड टू डियर कलैक्टिव नाउन्स ने, बंच, ईज। उस तरह ही हॉर्स एनिमल साउंड है, ने अते लैंप दी हुंदी है ब्लीच। उस तरह ही हैस्ट टू डिले एंटोनिम्स है ऑनर, शेम। पप्पी इज टू डॉग, यंग वन है ऑन इज टू डियर। विक्ट्री डिफीट एंटोनिम्स है, ये भी अगे इंटोनिम्स लग्या होया है। फ्रेज वर्ब की आपां वरतों करनी है। विल यू लुक आफ्टर दी वरतों आपां करांगे, मीनिंग है टेक केयर ऑफ। सैकंड दे विच आपां लुक अहेड दी वरतों करांगे जिसदा मीनिंग है थिंक अबाउट द फ्यूचर।
While swimming in the sea, look out for shark, meaning की है careful. He was depressed after his accident, but with time, life began to look up, meaning improve. उसी तरह ही put on the light I want to read, meaning की है switch on. Put out, meaning की है switch off. ਉਸੇ ਤਰ੍ਹਾਂ ਹੀ 7 ਦੇ ਵਿੱਚ put off my visit to Delhi till the weather is fine. Postpone. ਤੇ put forward ਦਾ ਮਤਲਬ ਕੀ ਹੈ suggest ਕਰਨਾ ਤੇ ਇਹ ਸਾਰੀਆਂ ਹੀ ਆਪਾਂ ਇਸ ਤਰ੍ਹਾਂ ਫਰੇਜ਼ ਵਰਬ ਜਿਹੜੀਆਂ ਨੇ ਉਹ ਫਿਲ ਕਰਾਂਗੇ ਬਲੈਂਕਸ ਦੇ ਵਿੱਚ correct the following sentence error in prepositions ਇਹ ਆਪਣਾ ਕਾਮਨ ਐਰਰ ਦਾ ਪਾਰਟ ਵੀ ਹੈ ਅਤੇ ਇੱਥੇ ਐਕਸਰਸਾਈਜ਼ ਵੀ ਦਿੱਤੀ ਹੋਈ ਹੈ ਆਪਾਂ ਨੂੰ 4th ਲੈਸਨ ਦੇ ਪਿੱਛੇ ਇਹ ਆਪਾਂ ਸੋਲਵ ਕਰਾਂਗੇ ਜੰਪ ਦੇ ਨਾਲ ਹਮੇਸ਼ਾ ਇਨਟੂ ਦੀ ਵਰਤੋਂ ਨਹੀਂ ਹੁੰਦੀ ਪਰ ਜਦੋਂ ਕੋਈ ਚੀਜ਼ ਮੋਸ਼ਨ ਦੇ ਵਿੱਚ ਹੋਵੇ ਤਾਂ ਇਨਟੂ ਦੀ ਵਰਤੋਂ ਆਪਾਂ ਕਰਾਂਗੇ we have to answer for your misbehavior the answer to a person but action ਦੇ ਲਈ ਆਪਾਂ ਕੀ ਲਿਖਾਂਗੇ for ਲਿਖਾਂਗੇ agree to with ਆਪਾਂ ਉਦੋਂ ਲਿਖਦੇ ਹਾਂ ਜਦੋਂ ਕਿਸੇ ਪਰਸਨ ਦੇ ਨਾਲ ਆਪਾਂ ਐਗਰੀ ਨਹੀਂ ਹੁੰਦੇ ਜਾਂ ਹੁੰਦੇ ਹਾਂ ਪਰ ਇੱਥੇ ਪ੍ਰਪੋਜ਼ਲ ਦੀ ਗੱਲ ਹੋ ਰਹੀ ਹੈ ਤਾਂ ਆਪਾਂ to ਲਿਖਾਂਗੇ abide by the decision of the management fixed phrase है abide by accused of the verb accuse takes the preposition of theft you must apologize to the boss for your misbehavior to लिखांगे ਜਦੋਂ ਕਿਸੇ ਚੀਜ਼ ਦੀ ਗੱਲ ਹੋਵੇ student assured the teacher of his honesty ਇੱਥੇ of इफेक्ट ਨੂੰ ਦਰਸਾ ਰਿਹਾ ਹੈ absorbed in ਉਸ ਤੋਂ ਬਾਅਦ attending to ਆਪਾਂ यूज ਕਰਾਂਗੇ addicted to यूज ਕਰਾਂਗੇ indirect form of the narration direct ਆਪਾਂ ਨੂੰ ਦਿੱਤੀ ਹੈ indirect ਆਪਾਂ यूज ਕਰਨੀ ਹੈ you have cut off your hair asked Jim ਇੱਥੋਂ ਆਪਾਂ ਸ਼ੁਰੂ ਕਰਾਂਗੇ speaking with difficulty cut it off and showed it said Della don't you like me just as well without my hair indirect ਕਿਵੇਂ ਚੇਂਜ ਕਰਾਂਗੇ speaking with difficulty Jim asked ਕਿਉਂ ਯੂਜ਼ ਕੀਤਾ ਆਪਾਂ ਕਿਉਂਕਿ ਇਹ ਜਿਹੜਾ ਸੈਂਟੈਂਸ ਹੈ ਰਿਪੋਰਟਿੰਗ ਸਪੀਚ ਦਾ ਇਹ ਇੰਟਰੋਗੇਟਿਵ ਸੈਂਟੈਂਸ ਹੈ ਤਾਂ ਆਪਾਂ said ਜਾਂ told ਦੀ ਥਾਂ asked ਦੀ ਵਰਤੋਂ ਕਰਾਂਗੇ if ਇਨਵਰਟਡ ਕੋਮਾ ਨੂੰ ਹਟਾਵਾਂਗੇ ਤਾਂ ਆਪਾਂ ਯੂਜ਼ ਕਰਾਂਗੇ if she ਕਿਉਂ ਯੂਜ਼ ਕੀਤਾ ਕਿਉਂਕਿ ਡੈਲਾ ਆਬਜੈਕਟ ਦੀ ਥਾਂ ਰੱਖੀ ਹੋਈ ਹੈ ਇਸ ਕਰਕੇ ਆਪਾਂ ਡੈਲਾ ਥਰਡ ਪਰਸਨ ਸਿੰਗੂਲਰ ਹੈ ਫੀਮੇਲ ਹੈ ਤਾਂ she ਲਿਖਾਂਗੇ have ਦੀ ਥਾਂ ਆਪਾਂ had ਲਿਖਾਂਗੇ ਕਿਉਂਕਿ ਰਿਪੋਰਟਿੰਗ verb ਜਿਹੜੀ ਹੈ ਉਹ past tense ਦੇ ਵਿੱਚ ਹੈ ਤਾਂ has have ਜਿਹੜੇ ਉਹ had ਦੇ ਵਿੱਚ ਬਦਲ ਜਾਣਗੇ your hair ਜਿਹੜਾ ਹੈ your ਡੈਲਾ ਲਈ ਆਇਆ ਤਾਂ her hair ਹੋ ਜਾਏਗਾ Della replied that she had cut it off and sold it. उसने उस तो बाद रिप्लाई दिता जिथे ਆਪਾਂ asked ਲਿਖਦੇ ਹਾਂ told ਲਿਖਦੇ ਹਾਂ ਉੱਥੇ ਆਪਾਂ ਸੈਂਟੈਂਸ ਦੇ ਅਕੋਰਡਿੰਗ ਵਰਬ ਚੇਂਜ ਕਰ ਸਕਦੇ ਹਾਂ replied ਅਤੇ ਉਸਨੇ ਕੀ ਕਿਹਾ she had cut it off and sold it then she asked फिर उसने पूछा क्यों पूछा क्योंकि asked हमने क्यों लिखा क्योंकि इंटरोगेटिव सेंटेंस है if he did not like her just as well without her ऐसे तरह second you need not look for it said Della told him ਹੁਣ ਇੱਥੇ ਆਪਾਂ told ਲਿਖਿਆ ਕਿਉਂ ਲਿਖਿਆ ਕਿਉਂਕਿ ਇਹ sentence ਬੜਾ ਬਿਲਕੁਲ simple sentence ਹੈ he did not need not look for it be good to me because I did it all for you फिर वो की करती है रिक्वेस्ट कर दी थे तो रिक्वेस्टेड भी अर्ज्ड इसने वो भी यूज की थी him to be good her because she had done it all for him
need not usually stays the same in the indirect speech. The past tense did changes to the past perfect had done, ਕਿਉਂਕਿ ਵਰਬ ਦੀ ਪਹਿਲੀ ਫਾਰਮ ਜਿਹੜੀ ਆ ਉਹ ਸੈਕੰਡ ਦੇ ਵਿੱਚ ਬਦਲ ਜਾਂਦੀ ਹੈ ਤੇ ਸੈਕੰਡ ਜਿਹੜੀ ਹੈ ਉਹ ਹੈਡ ਪਲਸ ਵਰਬ ਦੀ ਥਰਡ ਫਾਰਮ ਦੇ ਵਿੱਚ ਬਦਲ ਜਾਂਦੀ ਹੈ। ਥਰਡ ਸੈਂਟੈਂਸ, isn't it lovely, Jim? I hunted all over the town to find it. ਇੰਟਰੋਗੇਟਿਵ ਸੈਂਟੈਂਸ ਹੈ। ਇੰਟਰੋਗੇਟਿਵ ਸੈਂਟੈਂਸ ਜਿਹੜਾ ਹੈ ਉਹ ਆਪਾਂ ਰਿਪੋਰਟਿੰਗ ਵਰਬ ਨੂੰ ਆਸਕ ਦੇ ਵਿੱਚ ਲਿਖਾਂਗੇ ਅਤੇ ਇਨਵਰਟਡ ਕੋਮਾ ਨੂੰ ਹਟਾ ਕੇ ਆਪਾਂ ਇਫ ਦੀ ਵਰਤੋਂ ਕਰਾਂਗੇ। ਇਜ਼ ਏ ਮਾਰ ਜਿਹੜਾ ਉਹ ਵਾਜ਼ ਵਰਡ ਦੇ ਵਿੱਚ ਬਦਲ ਜਾਏਗਾ। she told him that she had haunted, ਹੁਣ ਇੱਥੇ ਸੈਕਿੰਡ ਫਾਰਮ ਲੱਗੀ ਹੋਈ ਹੈ ਯਾਨੀ ਵਰਬ ਦੀ ਸੈਕਿੰਡ ਫਾਰਮ ਹੈ ਤਾਂ ਇਹ ਹੈਡ ਪਲਸ ਵਰਬ ਦੀ ਥਰਡ ਫਾਰਮ ਦੇ ਵਿੱਚ ਬਦਲ ਗਈ। ਇਸੇ ਤਰ੍ਹਾਂ ਹੀ ਆਪਾਂ ਬਾਕੀ ਸਾਰਾ ਸੈਂਟੈਂਸ ਜਿਹੜਾ ਉਹ ਇਸ ਤਰ੍ਹਾਂ ਇਨਡਾਇਰੈਕਟ ਦੇ ਵਿੱਚ ਚੇਂਜ ਕਰ ਦੇਵਾਂਗੇ। ਡੀਅਰ ਸਟੂਡੈਂਟਸ, ਉਮੀਦ ਕਰਦਾ ਹਾਂ ਕਿ ਲੈਸਨ 4 ਦੀ ਬੈਕ ਐਕਸਰਸਾਈਜ਼ ਵੋਕੈਬਲਰੀ ਅਤੇ ਗ੍ਰਾਮਰ ਦੀਆਂ ਐਕਸਰਸਾਈਜ਼ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈਆਂ ਹੋਣਗੀਆਂ। ਥੈਂਕ ਯੂ, ਹੈਵ ਅ ਨਾਈਸ ਡੇ।